ਇਹ ਏਡਾ ਕਿ ਗੰਦਾ ਮੋਬਾਈਲ ਨਿਕਲਿਆ ਨਾ, ਇਹਦੇ 'ਚ ਤਾਂ ਨਾ ਕੋਈ ਐਪਲੀਕੇਸ਼ਨਾਂ ਕੰਮ ਕਰਦੀਆਂ ਅਤੇ ਨਾ ਹੀ ਇਹ ਵਟਸਐਪ ਇਹਦੇ 'ਚ ਚੱਲਦਾ ਚੱਲਦਾ ਬੰਦ ਹੋ ਜਾਂਦਾ। ਰੀਅਲਮੀ ਦਾ C53 ਅਤੇ ਆ ਇੱਕ बिस्मिल्लाहिर्रहमानिर्रहीम। अस्सलाम वालेकुम दोस्तों, उम्मीद है तुम ठीक होगे ते अज दा करदे व्लॉग शुरू। तुसीं देखदे पियो मेरा यूट्यूब चैनल मुबीन जाकम हो। ते हां जी दोस्तों, एमरजेंसी वीडियो बना रहा वा क्योंकि मेरे नाल बावर भाई है। बावर अज तुहानूं दस्सण लगा बाबा जी, दो दिन पहले असीं लै गए हैं रियलमी का C53 मोबाइल, पूरे 37,000 रुपये का असीं लै गए हैं बाबा जी, ठीक है। तो यह एडा कि गंदा मोबाइल निकलिया ना, इहदे 'च तां ना कोई एप्लीकेशन काम करदियां ते ना ही यह वट्सएप इहदे 'च चलदा चलदा बंद हो जाता। वीडियो बनाने का मकसद यह है कि भाई जे किसी ने लैना वा अपनी सोच समझ ना लैना वा, वैसे मोबाइल का लैन का कोई फायदा नहीं। तो हम तुहाडी गल करांगा बावर भाई ने जिहड़े इस्तेमाल किए, इन्होंने तकरीबन 2 तो 3 दिन इन्होंने इस्तेमाल किया वा। तो उस तो बाद इन्होंने फिर मैंने फोन किया कि भाई मैं नहीं रख सकता, मेरी कुछ एप्लीकेशन वा जो खासकर वट्सएप यार सोशल मीडिया की ऐप असा छोटी यानी कि छोटी जी छोटी MB की है, ठीक है, वह भी तुम चला सकते हो। तो ये वह भी नहीं चला, ठीक है, यानी वेद भी यह मोबाइल 2-3 दफ़ा लैक होया वा, बंद होया वा। तो एक ये सारे भैड़ा एडिशन है कि इन्होंने टी एडिशन पाया, पता नहीं टेस्ट एडिशन पाया सॉफ्टवेयर का, जिस कि ऐपा जड़ियाँ नहीं चल रही, ठीक है। तो आयो बाबर भाई हूँ सू दसना तुम्हें। तो दोस्तों पहलों बाबर भाई ने गल कर तो पहले तुम मोबाइल विखा दिए बाबा जी, आह मोबाइल आ रियलमी का C53। तो एक तो कैमरा नहीं है बाबा जी, वो तो लैट आ, दो कैमरे आ, जो उपर वाला कैमरा यदा 50 MP का, दो जो थले वाला जे वो सिर्फ 2 MP का लॉलीपॉप आवाम ने बनाया पागल कसम है कंपनियां ने। तो हूँ पुछते हैं बाबर भाई कैसा रहा एक्सपीरियंस। अस्सलाम वालेकुम बाबर भाई, की हाल है? शुक्र अल्लाह जी, मैं हूँ उधर चला तो मेरे सारिया गल अपने दिल की गल दसनी है कि मोबाइल दिल दया मैं पूरी आज जग क्ढनी है। कडो जी कडो बाबा जी, असं यार गग बनती भी बनती, ठीक है। मसला यह है कि असं 37,000 रुपया दे के आए हैं मोबाइल का, ठीक है। तो हूँ असं उन्होंने को जिन्हों को लिया वा उन्होंने को जाने भी 3-4,000 रुपया कटाना। मसला है कि यार असं पैसे इन्ने अपना दूसरा सी 17 सेल करके आ लिया कुछ पैसे पा के चल चंगा होएगा, ये भी बहुत माड़ा सैट आ। हूँ बारो भाई दसो की नुकसान है? ये उस तो भी माड़ा वा, कितने पहले नंबर से यदा सॉफ्टवेयर नहीं किसी भी काम का है। अच्छा जी, टी एडिशन पाया, कोई भी मूड एप्लीकेशन ये नहीं चलती, वट्सअप ये नहीं चलती सही तरह, नहीं नहीं चलती है जे, पर एक जेदा प्रॉपर ते आम व्हाट्सएप चली है, दिल करे ਤੁਹਾਡੀ व्हाट्सएप ਦਾ ਡਾਟਾ 1 GB ਤੋਂ ਅਬਵ ਕਰ ਗਿਆ ਹੈ ਨਾ, ਤੇ ਇਹ ਬੰਦ ਹੋ ਜਾਣੀ ਜਦੋਂ ਤੁਸੀਂ ਆਨ ਕਰਨਾ, ਇਹਨੇ ਫਿਰ ਬੰਦ ਹੋ ਜਾਣਾ, ਆਨ ਕਰਨਾ ਫਿਰ ਬੰਦ ਹੋ ਜਾਣਾ, ਠੀਕ ਹੋ ਗਿਆ। GB व्हाट्सएप ਲੋਕ ਇਸਤੇਮਾਲ ਕਰਦੇ ਆ SMS ਨਾਲ ਡਿਲੀਟ ਹੋਣ, ਹਾਂ ਮੈਂ ਆਮ ਤੌਰ ਤੇ ਉਹ ਵੀ ਇੰਸਟਾਲ ਕੀਤੀ ਹੈ ਜੀ, ਠੀਕ ਹੈ, ਅਸੀਂ ਇਹਨੂੰ ਚੈੱਕ ਕਰਨ ਲਈ, ਠੀਕ ਹੈ, ਉਹ ਤਾਂ ਬਿਲਕੁਲ ਹੀ ਨਹੀਂ ਚੱਲੀ ਹੈ ਜਦੋਂ ਉਹਦੇ ਉੱਤੇ ਅਕਾਊਂਟ ਬਣਾਇਆ ਵਾ, ਉਸ ਤੋਂ ਬਾਅਦ ਉਹ ਓਪਨ ਹੀ ਨਹੀਂ ਹੋਈ। ਫਿਰ ਕੁਝ ਮੂਡ ਐਪਲੀਕੇਸ਼ਨਾਂ ਹੁੰਦੀਆਂ, ਲੋਕ ਫੀਚਰ ਜ਼ਿਆਦਾ ਇਸਤੇਮਾਲ ਕਰਨ ਲਈ ਯੂਜ਼ ਕਰਦੇ, ਮੈਂ ਵੀ ਕਰਦਾ ਖੁਦ। ਫਿਰ ਮੇਰੀਆਂ ਮੋਬਾਈਲ ਦੇ ਮਤਲਬ ਹੁੰਦੀਆਂ 2-3 ਐਪਲੀਕੇਸ਼ਨਾਂ, ਉਹ ਬਿਲਕੁਲ ਹੀ ਇੱਥੇ ਇੰਸਟਾਲ ਹੀ ਨਹੀਂ ਹੁੰਦੀਆਂ। ਅਤੇ ਹਾਂਜੀ ਦੋਸਤੋ, ਤੁਹਾਨੂੰ ਦੱਸਣ ਦਾ ਮਕਸਦ ਇਹ ਸੀ ਯਾਰ, ਜਦੋਂ ਇੱਕ ਬੰਦੇ ਨੇ 37,000 ਰੁਪਇਆ ਲਾਉਣਾ ਹੈ ਨਾ, ਤਾਂ ਉਹਨੂੰ ਚਾਹੀਦਾ ਕਿ ਮੋਬਾਈਲ ਨੂੰ ਹਰ ਕੰਮ ਕਰਨਾ ਚਾਹੀਦਾ, ਜੋ ਦਿਲ ਕਰੇ ਬੰਦਾ ਐਪਲੀਕੇਸ਼ਨ ਡਾਊਨਲੋਡ ਕਰੋ, ਵੀਡੀਓ ਬਣਾਓ, ਜਿੱਦਾਂ ਮਰਜ਼ੀ, ਸਾਨੂੰ ਸਾਥ ਨਹੀਂ ਦਿੰਦਾ, ਠੀਕ ਹੈ। ਇਸ ਕਰਕੇ ਬਾਬਾ ਜੀ ਅਸੀਂ ਇਹਨੂੰ ਚੱਲੇ ਹਾਂ ਸੇਲ ਕਰਨ, ਅਤੇ ਦੁਆ ਕਰਿਓ ਕਿ ਹੁਣ ਸਾਡਾ ਅੱਛਾ ਵਿਕ ਜਾਵੇ, ਅਤੇ ਹੁਣ ਸੋਚਦੇ ਹਾਂ ਇਹ ਤੋਂ ਬਾਅਦ ਕਿਹੜਾ ਲੈਣਾ। ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਜੇ ਵੀ ਕਿਸੇ ਭੈਣ ਭਰਾ ਨੇ ਸੋਚਿਆ ਹੈ ਨਾ ਕਿ ਮੈਂ ਰੀਅਲਮੀ C53 ਲੈਣਾ, ਉਹ ਲੈਣ ਤੋਂ ਪਹਿਲਾਂ ਸਾਡੀ ਇਹ ਵੀਡੀਓ ਲਾਜ਼ਮੀ ਸਾਰੀ ਵੇਖ ਲਵੇ, ਇਹ 'ਚ ਤੁਹਾਨੂੰ ਸਾਰੀਆਂ ਗੱਲਾਂ ਦੱਸ ਦਿੱਤੀਆਂ ਬਾਬਰ ਭਾਈ ਨੇ। ਸਾਰਿਆਂ ਨੂੰ ਵੱਡੀ ਗੱਲ ਬਾਬਾ ਜੀ, ਇਹਦੇ 'ਚ ਵਟਸਐਪ ਚੱਲਦਾ ਵਾ ਰੁਕ ਰੁਕ ਕੇ, ਠੀਕ ਆ, ਲੈਕ ਹੁੰਦਾ ਸੋਫਟਵੇਅਰ, ਉਹ ਤੋਂ ਬਾਅਦ ਇਹਦਾ ਸੋਫਟਵੇਅਰ ਆ ਟੀ ਐਡੀਸ਼ਨ, ਟੈਸਟ ਐਡੀਸ਼ਨ ਪਾਇਆ ਇਹਨਾਂ ਨੇ ਚਵਲ ਮਾਰੀ, ਪਤਾ ਨਹੀਂ ਇਹਦੀ ਅਪਡੇਟ ਆਉਣੀ ਆ ਕਿ ਨਹੀਂ ਆਉਣੀ, ਨਹੀਂ ਅਪਡੇਟ ਵੀ ਨਹੀਂ ਆਉਣੀ। ਲਓ ਜੀ ਸਾਰਿਆਂ ਨੂੰ ਵੱਡੀ ਗੱਲ, ਇਹਦੇ 'ਚ ਕੋਈ ਅਪਡੇਟ, ਜਿਹੜਾ ਸੋਫਟਵੇਅਰ ਕੰਪਨੀ ਲਵਾ ਗਿਆ ਉਹੀ ਰਹਿਣਾ, ਆ ਗਿਆ ਉਹੀ ਰਹਿਣਾ ਵਾ, ਇਹਦਾ ਐਂਡਰਾਇਡ 14 ਨਹੀਂ ਹੋਣਾ, 15 ਨਹੀਂ ਹੋਣਾ, ਇਹ ਹੀ ਰਹਿਣਾ, ਹਾਂ 13 ਹੀ ਰਹਿਣਾ, ਠੀਕ ਹੈ। ਉਸ ਤੋਂ ਬਾਅਦ ਅਗਰ ਤੁਸੀਂ ਆਪਣੀ ਵਟਸਐਪ ਨੂੰ, ਫੇਸਬੁੱਕ ਨੂੰ, ਕਿਸੇ ਵੀ ਐਪ ਨੂੰ ਲਹਿਦਾ ਲਾਕ ਲਾਉਣਾ ਚਾਹੁੰਦੇ ਹੋ ਨਾ, ਕਿ ਇੱਕ ਸੈਟ ਦੇ ਵਿੱਚ ਹੀ ਆਪਣੀ ਐਪ ਲੌਕ ਆਪਸ਼ਨ ਹੁੰਦਾ ਵਾ, ਉਹ ਵੀ ਇਹ 'ਚ ਨਹੀਂ ਹੈਗਾ, ਠੀਕ ਹੈ। 2-3 ਸ਼ੈਵਾਂ ਇਹਨਾਂ ਨੇ ਪਾਈਆਂ ਵਾ ਸਿਰਫ ਸ਼ਸ਼ਕੇ ਲਈ ਕਿ ਲੋਕ ਉੱਧਰ ਵੇਖ ਕੇ ਆ ਜਾਣੇ, ਕੋ ਡਾਇਨਾਮਿਕ ਆਈਲੈਂਡ ਜੋ ਕੈਪਸੂਲ ਪਾ ਦਿੱਤਾ, ਫਾਸਟ ਚਾਰਜਿੰਗ ਕਰ ਦਿੱਤੀ ਆ, ਅਤੇ ਬਾਕੀ ਇਹ ਫਾਸਟ ਚਾਰਜਿੰਗ ਠੀਕ ਆ, ਮਕਸਦ ਹੋਣਾ ਚਾਹੀਦਾ ਵਾ ਮੋਬਾਈਲ ਨੂੰ, ਜ਼ਰੂਰੀ ਆ ਇੰਨੇ ਪੈਸਿਆਂ ਦੇ ਵਿੱਚ ਫਾਸਟ ਚਾਰਜ ਹੋਣੀ ਚਾਹੀਦੀ ਆ। ਬਾਕੀ ਮੋਬਾਈਲ ਦੇ ਵਿੱਚ ਵੀ ਕੁਝ ਪੱਲੇ ਹੋਣਾ ਚਾਹੀਦਾ ਨਾ, ਜਾਨ ਹੋਣੀ ਚਾਹੀਦੀ ਆ, ਉਹ ਕੋਈ ਜਾਨ ਨਹੀਂ ਆ ਬਾਬਾ ਜੀ, ਥੱਕੜ ਮੋਬਾਈਲ ਆ। ਇਨਫਿਨਿਕਸ ਨੂੰ ਵੀ ਭੈੜਾ ਨਿਕਲਿਆ ਮੋਬਾਈਲ, ਅਸੀਂ ਇਨਫਿਨਿਕਸ ਟੈਕਨੋ ਨੂੰ ਕੋਈ ਮੋਬਾਈਲ ਨਹੀਂ ਮੰਗਦੇ, ਸਿਰਫ ਉਹ ਕਿਊ ਮੋਬਾਈਲ ਤਰ੍ਹਾਂ ਦੇ ਹੁੰਦੇ ਆ, ਠੀਕ ਹੈ, ਇਹ ਉਹਨਾਂ ਨਾਲੋਂ ਵੀ ਭੈੜਾ ਨਿਕਲਿਆ। ਅਤੇ ਹੁਣ ਬਾਬਾ ਜੀ ਅਸੀਂ ਚੱਲੇ ਇਹਨੂੰ ਸੇਲ ਕਰਨ, ਅਤੇ ਜਿਸ ਕਿਤੇ ਭਰਾ ਨੇ ਸੋਚਿਆ ਇਹ ਨਾ ਲਿਓ, ਇਹ ਨਾ ਲਿਓ, ਇਹਦੇ ਨਾਲ ਨੋਕੀਆ 206 ਲੈ ਲਿਓ। ਹਾਂ ਤੇ ਬਾਬਰ ਬਾਬਰ ਭਾਈ ਲਿਓ, ਬਾਬਰ ਭਾਈ ਫੁੱਲ ਗੁੱਸੇ ਜਾ ਬਾਬਾ ਜੀ, ਕਹਿੰਦੇ ਇਹ ਸੈੱਟ ਨਹੀਂ ਲੈਣਾ ਬਈ, C53 ਟੀ ਐਡੀਸ਼ਨ ਔਰ ਇੱਕ ਆਰ ਐਡੀਸ਼ਨ। ਬਾਕੀ ਇੱਕ ਬਾਬਾ ਜੀ ਤੁਹਾਨੂੰ ਸਾਰੀ ਦੱਸ ਦੇ, ਭਾਵੇਂ ਇਨਫਿਨਿਕਸ ਹੋਵੇ, ਟੈਕਨੋ ਹੋਵੇ, ਵੀਵੋ ਹੋਵੇ, ਓਪੋ ਹੋਵੇ, ਜੇ ਤਾਂ ਟੀ ਐਡੀਸ਼ਨ ਔਰ ਆਰ ਐਡੀਸ਼ਨ ਹੈ ਨਾ, ਉਹ ਮੋਬਾਈਲ ਤੁਸੀਂ ਨਹੀਂ ਲੈਣਾ, ਠੀਕ ਹੈ। ਤੇ ਹਾਂਜੀ ਦੋਸਤੋ, ਹੁਣ ਅਸੀਂ ਚੱਲੇ ਹਾਂ ਸ਼ਹਿਰ,
ते बाकी एक आज दी वीडियो यही सी, थोड़ा तुहानू इनफॉर्मेशन देने वास्ते, जे किसी भाई ने सोचा मोबाइल लैण दा ओह ना लवे। ते अल्लाह हाफिज़ जी।